ਜਿਹੜੀ ਮੈਨੂੰ ਥੱਪ ਮਾਰੀ ਹੈ ਨਾ ਆ ਬੜੇ ਤੈਨੂੰ ਮਹਿੰਗੀ ਪਏਗੀ ਨਾ। ਚੱਲ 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 मैं तो मारी कर लगी दोबारा मार दोबारा पुगो रसू पंज डोली आ मैं गया ओए आ गए आप भाई यार कोई शैक आप भुख बड़ी लगी यार तुसा भुखे ही रहना तुम्हारे पे उठो चलो इधर चला यार चलते हैं ਮੈਨੂੰ ਇਹਨਾਂ ਨੇ ਬਹੁਤ ਜ਼ਲੀਲ ਕੀਤਾ ਹੈ ਕਿ ਲੜੇ ਖਲੋਤੇ ਇੰਨਾ ਜ਼ਲੀਲ ਕੀਤੀ ਕੀ ਬੰਦਾ ਕਵੇ ਯਾਰ ਬਹੁਤ ਜ਼ਲੀਲ ਕੀਤਾ ਹੈ यार आज इत्थे का तो बड़ा परेशान होके बैठा है ਓ ਯਾਰ ਕੀ ਦੱਸਾਂ ਤੁਹਾਨੂੰ, ਉਹ ਆਪਣਾ ਇੱਕ ਨਿਗਾ ਜੁਗਨੂ आहो ਉਹਨੇ ਥੱਪ ਮਾਰੀ ਆ। ਸਾਨੂੰ ਯਾਰ ਉਹਨੇ ਪੈ ਭਜਾਇਆ ਤਾਂ ਫਿਰ ਰਹੇ ਯਾਰ ਉਹ ਅਸਲ ਪੈਸਾ ਹੈਗਾ ਨਾ ਉਹਦੇ ਕੋਲ ਇਸ ਵਾਸਤੇ। ਬਸ ਕੋਈ ਨਹੀਂ, ਇਹਦਾ ਕਰ ਲੈਨੇ ਆ ਕੁਛ ਨਾ ਕੁਛ। ਕੋਈ ਸੋਚ ਯਾਰ ਇਹਦੇ ਬਾਰੇ ਪਲਾਨ ਤੁਹਾਡੇ ਜ਼ਿਹਨ 'ਚ? यार मेरे को एक आइडिया हैगा उरे आओ ठीक है चुप बोलियो ना आजो यार कम नहीं यार ਓਏ ਦੇਖੋ ਜੀ ਮਜ਼ੇ। ਓਏ ਦੀਪਿਆ ਕੱਢ। असो तन्नू बड़ा सीरियस समझे सी यार सीपिया कर ਦੀਪਿਆ ਕਰ ਦੇਖੀ ਦੇਖ ਕੇ। अच्छा इधर हम बैरा कहने हैं हम बैरा राम आजो काम चेक करो बड़ा शरीफ बंद है एक काम कर देने फोन कर ले फोन ला ਓਏ ਮੈਂ ਤੇਰਾ ਮੋਬਾਈਲ ਹੈਕ ਕਰ ਲਿਆ ਈ, ਤੇਰਾ ਡੇਟਾ ਹੁਣ ਮੇਰੇ ਕੋਲ ਹੀ। ਨਾ ਕਰ ਪਰੇ ਦਫਾ ਹੋ ਕਾਲ चलो ਓਏ ਸਾਡੀ ਗੱਲ ਨੂੰ ਮਜ਼ਾਕ ਸਮਝਦਾ ਪਿਆ। ਚਲੋ ਇਹਦੇ ਜਿਹੜੇ ਕਾਲੇ ਕਰਤੂਤ ਆ ਨਾ ਆ ਇਹਨੂੰ ਸੈਂਡ ਕਰ ਦੇ। सेंड कर ਓਏ ਨਵੀਂ ਸਿਮ ਲਈ ਆ हाँ ਜਿਹੜੀ। नंबर मार सेंड कर दे ਹਾਂ ਹੁਣ ਪਤਾ ਲੱਗੇਗਾ अब काल करेगा ਚੁੱਕਣੀ ਨਹੀਂਗੀ। ਆਵਲਾ ਹੁੰਦਾ ਪਿਆ ਜੀ, ਅੱਗ ਲੱਗੀ ਪਈ ਇਹਨੂੰ ਹੁਣ। चुका हेलो 1 ਲੱਖ ਰੁਪਇਆ ਲੈ ਕੇ ਸ਼ਾਮ ਵਾਲੀ ਪੁਲੀ ਤੇ ਤੂੰ ਆ ਜਾ, ਠੀਕ ਹੈ? ਕਿਸੇ ਨੂੰ ਦੱਸਣਾ ਨਹੀਂਗਾ, ਦੱਸਿਆ ਤੇ ਫੇਰ ਕੰਮ ਖਰਾਬ ਹੋ ਜਾਣਾ। ਵੀਡੀਓ ਵਾਇਰਲ ਕਰ ਦੇਣੀ, ਵੀਡੀਓ ਵਾਇਰਲ ਕਰ। ਸਰ ਜੀ ਮੈਂ ਆਇਆ ਹੁਣੇ ਆਇਆ ਯਾਰ ਸ਼ਾਮ ਵਾਲੀ ਪੁਲੀ ਆ ਫੋਨ ਕਰਦਾ ਬੰਦਾ ਮੈਨੂੰ ਕੋਈ ਵੀ ਨਹੀਂ ਦਿਸਣ ਡਿਆ ਚੁੱਕਦੇ ਪਏ ਯਾਰ आ गए ਫਿਰ ਕੱਢ ਪੈਸੇ ਜਿਹੜੇ ਦਿੱਤੇ। ਮੇਰੀ ਵੀਡੀਓ ਡਿਲੀਟ ਕਰੋ ਪੈਸੇ ਦੇਣਾ ਕਰ ਦਾਂਗੇ ਪੈਸੇ ਕੱਢ। ਆ ਪੂਰੇ ਜੇ मोबाइल भी कट मोबाइल भी ਵੀਡੀਓ ਤੇ ਡਿਲੀਟ ਕਰੋ करांगे मोबाइल कट दूसरा भी कट ਵੀਡੀਓ ਡਿਲੀਟ ਕਰੋ ਇੱਕ ਕੰਮ ਕਰ, ਬੜੇ ਮੂੰਹ ਤੇ ਥੱਪਾ ਮਾਰ। ਓਏ ਤੂੰ ਹਾਂਜੀ ਮੈਂ हाँ जी ਮੈਂ ਤੈਨੂੰ ਆਖਿਆ ਸੀ ਨਾ ਮੈਂ ਆਪਣੀ ਥੱਪ ਦਾ ਬਦਲਾ ਲਵਾਂਗਾ। ਲੈ ਲਿਆ ਨਾ। ਅੱਛਾ ਵੀਡੀਓ ਡਿਲੀਟ ਕਰੋ ਬਸ ਤੂੰ ਇੱਕ ਸ਼ਰਤ ਤੇ ਵੀਡੀਓ ਡਿਲੀਟ ਕਰਾਂਗੇ ਅਸੀਂ। ਦੱਸੋ ਜੀ ਤੂੰ ਹੁਣ ਕਿਸੇ ਤੇ ਜ਼ੁਲਮ ਨਹੀਂ ਕਰਿਆ ਕਰੇਗਾ, ਆਪਣੇ ਯਾਰਾਂ ਬੇਲੀਆਂ ਨਾਲ ਠੀਕ ਰਿਹਾ ਕਰੇਗਾ। खुश ठीक। के हंस खेड के ठीक है। किसी भी बात का गुरूर नहीं करना चाहिए क्योंकि बुरा टाइम किसी भी